ਇਹ ਲਓ ਜੀ ਚੌਕ ਚੌਕ ਚੂਕ ਸਾਰਾ ਕੁਝ ਦਿੱਤੀ। ਇਹ ਨਹੀਂ ਕੰਮ ਬਣਦਾ ਪਿਆ। ਅੱਛਾ ਇਹ ਤੇ ਵੱਡਾ ਉਸਤਾਦ ਆਇਆ ਦੁਨੀਆਪੁਰ ਤੋਂ ਤੇ ਹਾਂਜੀ ਲਾਈਕ ਕਰੋ, ਫੋਲੋ ਕਰੋ, ਕਮੈਂਟ ਕਰੋ, ਗੰਦੀ ਗੰਦੀ ਗਾਲਾਂ ਨਾ ਵਿੱਚ ਲਿਖਿਓ, प्यार मोहब्बत लिखो। तार कटो रहे पूरा तक देखो जी ये कारबोरेटर ਨੂੰ ਹੁਣ ਚੈੱਕ ਕਰਦੇ ਆ। ਸਟਾਰਟ ਬੜਾ ਔਖਾ ਹੋ ਜਾਂਦਾ ਸੀ, ਰੇਸ ਦੇ ਕੇ ਫਿਰ ਬੰਦ ਹੋ ਜਾਂਦਾ ਸੀ ਇਹਦੇ। ਇਹ ਦੇਖੋ ਜੀ ਕਾਰਬੋਰੇਟਰ ਦੇ ਅੰਦਰ ਕਿੰਨਾ ਕਚਰਾ ਆਇਆ ਹੋਇਆ, ਮਾਲ ਪਿਆ ਵਿੱਚ। ਇਹ ਦੇਖੋ ਇਹ ਦੇਖੋ ਨਾ, ਇਹਦੀ ਪ੍ਰੋਬਲਮ ਜ਼ਿਆਦਾ ਇਹਦਾ ਮਸਲਾ ਬਣ ਜਾਂਦਾ ਜਦੋਂ ਸਟਾਰਟ ਹੋ ਕੇ ਬੰਦ ਹੋ ਜਾਂਦਾ ਨਾ, ਇਹਦਾ ਮਸਲਾ ਹੁੰਦਾ ਹੈਗਾ। ਇਹ ਜਿਹੜਾ ਫਿਲਟਰ ਹੁੰਦਾ ਨਾ ਪੈਟਰੋਲ ਵਾਲਾ, ਉਹ ਜਦੋਂ ਫਟ ਜਾਂਦਾ ਅੰਦਰੋਂ ਨਾ, ਇਹ ਉਹਦੇ ਵਿੱਚੋਂ ਕਚਰਾ ਨਿਕਲਦਾ ਹੈਗਾ ਅੱਗੇ, ਫਿਰ ਇਹਨੂੰ ਕਾਰਬੋਰੇਟਰ ਨੂੰ ਅੰਦਰ ਚਲਾ ਜਾਂਦਾ। ਇਹ ਵੇਖੋ ਨਾ ਕਿੰਨਾ ਕਚਰਾ ਬਣਿਆ, ਇਹ ਦੇਖੋ ਕਿੰਨੀ ਬਲਾ ਦੀ ਬਲਾ ਰੱਖੀ ਹੋਈ ਹੈ ਸਾਰਾ ਹੀ ਕਚਰਾ ਅੰਦਰ ਚਲਾ ਗਿਆ ਇਹਦੇ। ਤੇ ਜਿਹੜਾ ਇਹ ਫਿਲਟਰ ਹੈ ਨਾ ਪੈਟਰੋਲ ਵਾਲਾ, ਇਹ ਦੇਖੋ ਇਹ ਵੀ ਤੁਹਾਨੂੰ ਵਿਖਾ ਦਿੰਦੇ ਆ, ਜਿੰਦੀ ਵਜ੍ਹਾ ਨਾਲ ਇਹ ਸਾਰਾ ਹੀ ਕਚਰਾ ਅੰਦਰ ਗਿਆ ਹੈਗਾ। ਇਹ ਦੇਖੋ ਇਹ ਭਾਈ ਲੈ ਕੇ ਆਏ ਸੀ ਨਾ ਕਟਰ, ਇਹਦਾ ਫਿਲਟਰ ਫਟਿਆ ਹੋਇਆ ਸਾਰਾ ਹੀ, ਠੀਕ ਹੈ। ਇਹਦੀ ਵਜ੍ਹਾ ਨਾਲ ਅੰਦਰ ਕਚਰਾ ਸਾਰਾ ਚਲਾ ਗਿਆ। ਇਹ ਫਿਲਟਰ ਵੀ ਬਿਲਕੁਲ ਡੈਮੇਜ ਹੋਇਆ, ਫਟਿਆ ਸਾਰਾ ਹੀ ਬੇਕਾਰ ਹੈ। ਇਹ ਫਿਲਟਰ ਵੀ ਉਹਨਾਂ ਨਵਾਂ ਲਿਆਣਾ ਹੈ, ਠੀਕ ਹੈ ਜੀ। ਹਾਂ ਤੇ ਪੈਟਰੋਲ ਦੇ ਇਹਨੂੰ ਵਿੱਚੋਂ ਸਾਫ਼ ਕਰੀਏ ਕਾਰਬੋਰੇਟਰ ਨੂੰ, ਇੱਥੋਂ ਹੀ ਕੱਢੋ। ਉਹ ਖੋ ਜਾ ਮੈਂ ਬੋਤਲ ਲਿਆਂਦਾ। ਇਹ ਦੇਖੋ ਨਾ ਜੀ, ਇਹ ਕਾਰਬੋਰੇਟਰ ਨੂੰ ਅਸੀਂ ਵਿੱਚੋਂ ਜਿਹੜਾ ਇਹਦੇ ਕਚਰੇ ਆਏ ਸੀ ਇਹ ਕੱਢਦੇ ਪਏ ਹੁਣ। ਇਹ ਅੰਦਰ ਜਾਲੀ ਬਿਲਕੁਲ ਭਰੀ ਹੋਈ ਸੀ ਕਚਰੇ ਨਾਲ। ਇਹ ਦੇਖੋ ਸਾਫ਼ ਹੋ ਗਈ ਵਿੱਚੋਂ, ਠੀਕ ਹੈ। ਤੇ ਇਹਦੇ ਜਿਹੜੇ ਇਹ ਜਾਲੀ ਇਹ ਵੀ ਸਾਫ਼ ਕਰਨੀ ਹੈਗੀ ਹੈ। ਕਿੱਥੇ ਆ ਗਈ ਇਹਦਾ ਫਿਲਟਰ, ਕਿੱਥੇ ਆ ਉਹ ਮਿਲਿਆ ਨਹੀਂ। बड़े साफ ले रहे हैं, तो मोबाइल तो एक पासे टिका के रख क्या वीडियो अपनी सही बन रही है। देखो ना इनू किस तरीके नाल इस तरह ये जाली पहले थले रखनी है, ठीक है। ते उत्ते ये आ जांदा दा चेन, ठीक है। और फिर ਇਹਨੂੰ ਰੱਖਣਾ। ਓਹੋ ਠੀਕ ਹੈ ਜੀ, ਇਸ ਤਰ੍ਹਾਂ ਨਾ ਇਹਨੂੰ ਇਹਦੀ ਫਿਟਿੰਗ ਹੋ ਗਈ ਹੈ ਕਾਰਬੋਰੇਟਰ ਦੀ। ਇਹਦੇ ਜਿਹੜਾ ਕਚਰਾ ਬਣੇ ਫਸਿਆ ਹੋਇਆ ਸੀ ਅੰਦਰ, ਇਹ ਨਿਕਲ ਗਿਆ, ਠੀਕ ਹੈ। ਤੇ ਜਦੋਂ ਵੀ ਇਹ ਸਟਾਰਟਿੰਗ ਦੇ ਵਿੱਚ ਮਸਲਾ ਬਣਦਾ ਨਾ ਇੰਜ ਦਾ, ਨਾ ਸਟਾਰਟ ਹੋਵੇ, ਸਟਾਰਟ ਹੋ ਕੇ ਬੰਦ ਹੋ ਜਾਂਦਾ ਹੈ, ਤੇ ਇਹਦਾ ਜਿਹੜਾ ਫਿਲਟਰ ਹੈ ਨਾ, ਇਹ ਫਿਲਟਰ ਲਾਜ਼ਮੀ ਚੈੱਕ ਕਰਿਆ ਕਰੋ ਪੈਟਰੋਲ ਵਾਲਾ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹ ਫਟਾ ਹੋਇਆ ਹੋਵੇ, ਇਹਨੂੰ ਕਾਰਬੋਰੇਟਰ ਨੂੰ ਖੋਲ ਕੇ ਇਹਦੇ ਉੱਤੇ ਵਾਲੀ ਸਾਈਡ ਇਹ ਖੋਲਣੀ ਗਈ, ਨਟ ਖੋਲ ਕੇ ਨਾ ਇਹਦੇ ਜਾਲੀ ਹੁੰਦੀ ਅੰਦਰ, ਇਹ ਜਾਲੀ ਨੂੰ ਬਿਲਕੁਲ ਵੇਖਿਆ ਕਰੋ, ਸਾਫ਼ ਕਰ ਲਿਆ ਕਰੋ, ਠੀਕ ਹੈ। ਇਹ ਦੇਖੋ ਜੀ ਇਹ ਤਾਂ ਟੁੱਟਿਆ ਹੋਇਆ ਹੈ ਬਿਲਕੁਲ ਹੀ। ਇਹ ਲਿਆਂਦਾ ਅਸੀਂ ਹੁਣ ਫਿਲਟਰ, ਇਹ ਪੈਟਰੋਲ ਫਿਲਟਰ ਇਹਨੂੰ ਆਉਂਦੇ ਨੇ। ਇਹ ਪੈਟਰੋਲ ਫਿਲਟਰ ਇਹ ਦੇਖੋ ਜੀ, ਇਹ ਟੈਂਕੀ ਦੇ ਅੰਦਰ ਚਲਾ ਗਿਆ, ਠੀਕ ਹੈ। ਤੇ ਇਹ ਟੈਂਕੀ ਨੂੰ ਅਸੀਂ ਲਾ ਦਿੱਤਾ, ਟੇਡ ਕਰ ਦਿੱਤਾ। ਹੁਣ ਇਹਦਾ ਇਹ ਕਾਰਬੋਰੇਟਰ ਨੂੰ
ਲਾਣਾ ਹੈਗਾ। ਇਹ ਹੁਣ ਇਨਸ਼ਾਅੱਲਾ ਤੁਹਾਨੂੰ ਇਹ ਵੇਖੋ ਵਿੱਚ ਹਲੇ ਵੀ ਥੋੜਾ ਕਚਰਾ ਹੈਗੇ ਨੇ ਪੈਟਰੋਲ ਦੇ ਵਿੱਚ। ਇਹ ਵੇਖੋ ਕਿੰਨੀ ਸਪੀਡ ਫੜ ਰਿਹਾ ਹੈਗਾ ਪੈਟਰੋਲ ਵੀ। ਇਹ ਤੇਰੀ ਖੈਰ ਹੋ ਗਈ, ਦੇਖੋ ਨਾ। ਹੁਣ ਵੇਖੀ ਇਨਸ਼ਾਅੱਲਾ ਇੱਧਰ ਤਾਂ ਪੂਰਾ ਹਲੇ ਹਲੇ ਕਰ ਯਾਰ ਹੈ ਯਾਰ, ਤੂੰ ਅੱਧੀ ਖਰਾਬ ਕਰ ਦਿੰਦਾ। ਤੇ ਉਹ ਜੀ ਇਹਨੂੰ ਇਨਸ਼ਾਅੱਲਾ ਹੁਣ ਵੇਖੀਏ, ਇਹਨੂੰ ਕਾਰਬੋਰੇਟਰ ਨੂੰ ਟੇਡ ਕਰਕੇ ਹੁਣ ਕਿੱਕ ਮਾਰਾਂਗੇ ਇਨਸ਼ਾਅੱਲਾ ਚੱਲੇਗਾ। ਲੱਕੜ ਵੀ ਕੱਟ ਕੇ ਵਿਖਾਉਂਦੇ ਆ ਤੁਹਾਨੂੰ ਹੁਣ ਅਸੀਂ, ਵੇਖੀਓ। ਇਹਨੂੰ ਕਾਰਬੋਰੇਟਰ ਨੂੰ ਅੱਛੇ ਤਰੀਕੇ ਨਾਲ ਟੇਡ ਕਰਨਾ ਹੁੰਦਾ ਹੈਗਾ, ਠੀਕ ਹੈ। ਇੱਥੇ ਇਹ ਦੇਖੋ ਜੀ, ਇਸ ਤਰ੍ਹਾਂ ਨਾ ਥੋੜਾ ਥੋੜਾ ਕਰਕੇ ਟੇਡ ਕਰਨਾ ਹੈ। ਟੇਡ ਹੋ ਗਿਆ, ਬਿਲਕੁਲ ਠੀਕ ਹੋ ਗਿਆ ਜੀ। ਇਹਨੂੰ ਇਨਸ਼ਾਅੱਲਾ ਸਟਾਰਟ ਕਰਦੇ ਹਾਂ ਹੁਣ। ਇਹ ਦੇਖੋ ਜੀ, ਅਸੀਂ ਨਾ ਹੁਣ ਇਹਨੂੰ ਕਾਰਬੋਰੇਟਰ ਨੂੰ ਸਾਫ਼ ਕਰਕੇ ਇਹਨੂੰ ਕਿੱਕ ਮਾਰਾਂਗੇ। शेयर करो, फॉलो करो, आबाद करो। हाँ जी, ठीक ठीक है। वो बोलता लो जी, इंदे मसला बनया सी कारबोरेटर नूं किहड़ा कचरे अंदर कचरे चले गए सी। कहंदा जदों फिल्टर फट जांदा ना विचों